ਲਓ ਜੀ ਮਿੱਤਰੋ, ਅੱਜ ਦੇ ਦਿਨ ਦੀ ਤੇ ਅੱਜ ਦੇ ਵਲੌਗ ਦੀ ਕਰਤੀ ਸ਼ੁਰੂਆਤ। ਦਿਨ ਤੇ ਬੜੇ ਚਿਰ ਦਾ ਚੜਿਆ ਹੈ। ਬਾਕੀ ਆਪਾਂ ਹੁਣ ਕੰਮ ਛੱਡ ਦਿੱਤਾ। ਜਾ ਭੱਜਾ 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 ਭੱਜਾ। ਆਪਾਂ ਲਾਉਣ ਲੱਗੇ ਆ ਝੁੱਟੀ ਖੇਡਣ ਦੀ। ਭੱਜਾ ਭੱਜਾ। ਬੰਦੇ ਸਾਡੇ ਬੜੇ ਚਿਰ ਦੇ ਡੀਕਣ ਡਏ ਨੇ। ਬੰਦੇ ਸਾਡੇ ਡੀਕ ਕੇ ਤੇ ਕਮਰੇ ਕੋਲ ਇਧਰ ਆ। ਭੱਜਾ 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 ਭੱਜਾ। ਆਜਾ ਮੰਤਰੀ ਆਜਾ। ਬੰਦੇ ਡੀਕ ਕੇ ਕਮਲੇ ਹੋ ਗਏ ਨੇ। ਹੁਣ 6 ਵਜੇ ਤੱਕ ਦਾ ਜੁਗਾੜ ਕਰ ਰਹੇ ਆ। ਉੱਠ ਜਾ ਭੈਣ ਚੋਦਾ ਭੈਣ ਜਾਣ ਕੇ। ਰੋਟੀਆਂ 10-12 ਖਾਈ ਦੀਆਂ ਨੇ। ਕਿੰਨੇ ਕਰ ਆਏ? ਹੋਰ ਮੈਂ ਕਿਹਾ ਸੀ ਹੁਣ ਸ਼ਾਮੀ ਜਾਈ। ਕਿੰਨੇ? 100 ਡਾਲਰ ਬਸ ਵਾਧੂ ਘਰ ਦਾ ਉੱਤਾ ਪੱਤਾ ਆ ਜਾਏਗਾ ਵਧੀਆ। ਹੈਂ ਨਾਲੇ ਫੀਸ ਫੂਸ ਭਰਨੇ ਚ ਵਰਤਾਂਗੇ। ਭੈਣ ਤੇ ਇੰਨਾ ਕਿੰਨਾ ਕਰੋੜਾਂ ਰੁਪਈਆ ਰਹਿਣਾ ਯਾਰ। $100 ਇਹਦੇ ਨਾਲ ਕੀ ਕਰਾਏਗਾ? ਤੂੰ ਵਲੋਗ ਲੱਗਾ ਨਾ ਬਣਾਉਣ ਨਾ ਪਹਿਲਾਂ ਕੋਈ ਗੱਲ ਕਰਦਾ ਕੋਈ ਆਉਂਦੀ ਹੈ ਓਏ। $100 ਨਾਲ ਕੀ ਕਰਾਏਗਾ? ਕੀ ਕਰਾਏਗਾ 100 ਨਾਲ? ਸੌਦਾ ਵੀ ਲਾਏਗਾ, ਫੀਸ ਵੀ ਪਾ ਰਹੇਗਾ। ਭੈਣ ਜਦਾ ਵੇਖੀ ਦੰਦੂ ਕੱਢਣ ਬੈਠਾ ਯਾਰ। ਤੇ ਫਿਰ ਕੀ ਹੈ? ਸਾਲਾ ਉਹਦੇ ਕੌਣ ਵੇਂਦਾ। ਤੇ ਵੇਖੀ ਜਾਏ। ਮੈਂ ਕਿਹੜਾ ਤੈਨੂੰ ਕੁਛ ਆਖਣ ਡਿਆ? ਮਾੜੀ ਗੱਲ ਕਰਨ ਡਿਆ ਆਪਾਂ? ਪਰ ਮਜ਼ਾਕ ਕਰਨੇ ਆ ਤੇ ਫਿਰ ਕਰੀ ਜਾਏ, ਲੱਗਾ ਰਹਿ। ਮਾੜੀ ਗੱਲ ਕਰਨ ਡਿਆ ਆਪਾਂ? ਮਾੜੀ ਗੱਲ ਤੇ ਕਰਨੀ। ਇਨਕਮ ਦੀ ਗੱਲ ਕਰਨ ਡਿਆ। ਆਪਣੀ ਇਨਕਮ ਜਿਹੜੀ ਆਉਣ ਡਈ ਏ। ਕਮਲਿਆ ਮੈਂ ਵੀ ਹੁਣ ਤੇਰੇ ਨਾਲ ਦੀ ਆ। ਤੂੰ ਕੀ ਲਾਉਣਾ ਕਢਾ ਕੇ? ਮੈਂ ਤਾਂ ਕਢਾਣਾ ਹੀ ਨਹੀਂ ਗਏ। ਮੇਰੇ ਤਾਂ ਇਕੱਠੇ ਹੋਣ ਦੇ ਵੇਖੀ ਜਾਏਗੀ। ਓਏ ਹੁਣ ਕਿੰਦਾ ਫੋਨ ਆ ਗਿਆ ਨੂੰ? ਚੋਖਾ ਹੀ ਹੋਰ ਤਰ੍ਹਾਂ ਲੱਗਾ ਸੀ। ਕਿੱਧਰ ਭੱਜ ਜਿਵੇਂ ਆ ਇੱਥੇ ਹੀ ਪਰਲੇ ਪਾਸੇ ਉਹ ਆ ਗਈ। ਓਏ ਖੇਡੇਂਗਾ ਨਾ ਤੂੰ? ਚੱਲ ਓਏ ਕਿੰਦਾ ਸੱਤ ਬਲਿੰਦਰ ਯਾਰ। ਆ ਜਾ। ਚਾਰ ਪੱਤੀ ਚਾਹੂੰ ਢੇਰੀਆਂ ਲਾਇਆ ਕੀ ਵੇਖੀ ਜਾਏਗੀ। ਨਹੀਂ ਇਹਨੂੰ ਕੋਈ ਨਹੀਂ ਖੇਡਣਾ ਹੁੰਦਾ। ਕਿਉਂ? ਖੇਡ ਦੇਗਾ ਪੱਕੀ ਇੱਕ ਗੱਲ ਵਾਰੀ ਲਾ ਕੇ ਤੇ ਵੇਨੇ ਆ। ਦੱਸ ਦਾਂਗੇ ਮਾੜਾ ਮੋਟਾ ਕੋਲੋਂ। ਚੱਲ ਆ ਫਿਰ ਅੱਜ ਅੱਲਾ ਫਿਰ ਵੇਨੇ ਆ। ਤੈਨੂੰ ਆਉਂਦੀ ਕਿ ਨਹੀਂ ਖੇਡਣੀ? ਖੇਡ ਦਾਂਗੇ ਤਾਂ ਪੱਕੀ ਗੱਲ ਹੈ। ਚੱਲ ਫਿਰ ਵੰਡੋ ਪੱਤੇ ਵੰਡੋ। ਸਿੱਖ ਲੈ YouTube ਭੈਣ ਚ ਆਪਣਾ ਸਮਾਨ ਚੁੱਕ ਲਿਆ ਉਹਨੇ। ਥੱਲੇ ਹੀ ਰੱਖੇਗਾ ਅੱਜ? ਥੱਲੇ ਦਿਸੀਗਾ। ਓਏ ਬੋਲੀ ਕੀ ਆ ਨਾ? ਨਹੀਂ ਆ ਕੋਈ ਬੋਲਣਾ ਨਹੀਂ ਦੱਸ। ਨਾ ਮੈਂ ਨਹੀਂ ਬੋਲਦਾ ਮੈਂ। ਬੋਲ ਦੇ ਸਕਸੈਸਫੁਲ ਆਖੀ। ਆਖ ਤੇ ਦੇਖ ਕਰਾਂ। ਅੱਗੇ ਤੋਂ ਬੜਾ ਸੀ ਆ ਦੇ ਸਕਸੈਸਫੁਲ ਕੀ ਸਕਸੈਸਫੁਲ ਸੈਕਸ ਦੁਬਾਰਾ ਕੀ ਹੁੰਦਾ? ਕੀ ਏ ਮੈਨੂੰ ਇਹ ਵੀ ਨਹੀਂ ਪਤਾ ਹੁੰਦਾ ਕੀ ਏ। ਸਕਸੈਸਫੁਲ ਮਤਲਬ ਹੁੰਦੇ ਵੀ ਆਪਣੇ ਨਹੀਂ ਹੁੰਦੇ ਤੂੰ ਕਿਹੜੇ ਹਿਸਾਬ ਨਾਲ ਆਖਿਆ? ਕਿਵੇਂ ਆਖਿਆ ਸੀ? ਦੱਸ ਦੇ। ਵੈਸੇ ਤਾਂ ਸਕਸੈਸਫੁਲ ਨਹੀਂ ਗੱਲ ਕੀ ਹੋਈ ਸੀ? ਗੱਲ ਕੀ ਹੋਈ ਸੀ? ਹਾਂ ਓਏ ਸਕਸੈਸਫੁਲ ਹੈਂ? ਕੁਛ ਨਹੀਂ ਗੱਲ ਕੋਈ ਨਹੀਂ ਹੋਈ। ਕੋਈ ਹਾਂ। ਜੀਵਨ ਛੇੜ ਲਈ ਕੀ ਹੋਇਆ? ਕੀ ਸੀ ਗੱਲ? ਕੋਈ ਨਹੀਂ ਗੱਲ ਮੈਨੂੰ ਪੂਰੀ ਦੱਸ ਨਾ। ਨਾ ਕੋਈ ਨਹੀਂ ਸੀ ਗੱਲ ਹੋਈ। ਯਾਰ ਆਖਿਆ ਕਿਉਂ ਸੀ ਤੂੰ? ਛਿੜੀ ਲੈ ਥੋੜੀ ਕੀ ਜਿਹੜੀ ਯਾਰ। ਇੱਕ ਦੀ ਬੋਲਦੇ ਸਿੱਧਾ ਕਰ ਕਿਹੜੀ ਗੱਲ ਹੈ ਕਿ ਸਕਸੈਸਫੁਲ ਕੀ ਸਕਸੈਸਫੁਲ ਓਏ ਹੁਣ ਹਾਸੇ ਕੋਈ ਨਹੀਂ ਬੋਲੇ ਨਾ ਯਾਰ। ਨਾ ਉਹ ਨਹੀਂ ਚੱਲ ਉਂਝ ਬੋਲਦੇ, ਹੱਸ ਕੇ ਨਾ ਬੋਲ। ਐ ਓਏ ਤੂੰ ਆ ਤੇ ਚੱਲ ਨੋਟੀਫਿਕੇਸ਼ਨ। ਬੰਦੇ ਸਾਡੇ ਇੱਥੇ ਚੜਦੇ ਤੇ ਚੜਦਾ ਲੱਭੇਗਾ ਤੁਹਾਨੂੰ। ਨੋਟੀਫਿਕੇਸ਼ਨ ਕਿਹੜੀ ਚੀਜ਼ ਦਿਓ? ਕਿਹੜਾ ਬੇਲੀ ਏ? ਬੇਲੀ ਕਿਹੜਾ ਤੇਰਾ ਹੈਗਾ ਯਾਰ ਵਿੱਚ ਬਲਾਣੇ ਦਾ ਤੇ ਮੰਗਦਾ ਕੀ ਏ? ਚਿਪ ਜੀ ਮੰਗਦੀ ਮੈਮਰੀ ਕਾਰਡ। ਤੂੰ ਬੇਗਾ ਬਣਾ ਲੱਗਾ ਨਹੀਂ ਤੇਰਾ? ਦਰਾਣਿਓ ਜਿੰਨੇ ਦਾ ਤੇਲ ਲੱਗਣਾ ਇਹਨੇ ਦੀ ਉੱਥੋਂ ਨਵੀਂ ਮਿਲ ਜਾਣੀ ਪਿੰਨੋਂ। ਤਾਂ ਮੈਂ ਦੇ ਦੇਣਾ, ਮੇਰੇ ਕੋਲ ਪਈ ਐਵੇਂ ਖਾਲੀ ਪਈ। ਓਏ ਮੈਂ ਪਤਾ ਨਹੀਂ ਕਿਹੜਾ ਚੋਖਾ ਡਾਡਾ ਕੰਮ ਆ ਗਿਆ। ਫੋਨ ਤੇ ਫੋਨ ਵੱਜਣ ਡਏ ਨੇ। ਲੈ ਓਏ ਉਹ ਆ ਜਾਓ ਹੁਣ। ਆਪਣੀ ਆਡੀਅנס ਦੇਖਣ ਡਈ ਯਾਰ। ਕਮਾਲ ਹੋ ਗਈ ਏ। ਆਂਦੇ ਨੂੰ ਮੁੰਡੇ ਤਾਸ਼ ਖੇਡਦੇ ਨਹੀਂ ਵਿਖਾਣ ਡਏ। ਸਕਸੈਸਫੁਲ ਕੀ ਇਧਰ ਪਾਪਾ ਜੀ ਵੀ ਆ ਗਏ ਨੇ। ਪਾਪਾ ਜੀ ਪੀਜਾ ਟੱਪ ਵੇ ਹੁੰਦੀ ਪੋਜੀਸ਼ਨ ਬਣਾਉਣ ਦੇ। ਕਿੱਧਰ ਨੂੰ ਰੱਖਾਂ? ਲੈ ਤੇਰਾ ਹਿਸਾਬ ਲਾ ਇਹਨਾਂ ਤੇ ਦਵਾ ਮਨ ਲੜਾਈ ਕੀ ਕੀਤਾ ਹੂੰ? ਮੈਂ ਉਹਨਾਂ ਦੇ ਬਣਾ ਰਹੇ ਕੁਲਚੇ ਵਾਲਾ ਆਪਣਾ ਸਿਸਟਮ। ਅੱਛਾ ਜੀ ਕੁਲਚੇ
ਨਾ ਕੁਲਚੇ ਵਾਲਾ ਥੋੜਾ ਹੈ ਇਹ ਵਿੱਚ ਵੀਡੀਓ ਚੱਲ ਰਹੀ ਹੈ ਫਿਲਮ ਚੱਲ ਰਹੀ ਹੈ ਕੁਲਚੇ ਵਾਲੇ ਨੂੰ ਤਾਂ ਟੱਪ ਲਾ ਲਿਆ ਉਹਨੇ ਨਾਲ ਸਰਦਾਰ ਜੀ ਨੇ ਇਹਦੇ ਵਿੱਚ ਪੱਤੇ ਰੱਖਣੇ ਨੇ ਉਹਨੇ ਨਹੀਂ ਉਹ ਵਿਚਾਰਾ ਮੁੰਡਾ ਮਜਬੂਰ ਹੈ ਵਿਚਾਰੀ ਦੀ ਬਾਂਹ ਕੋਨੀ ਕੀ ਕੀ ਕਰੀਏ ਆਂਦੇ ਤੇ ਤਾਂ ਕਰਕੇ ਲਾਇਆ ਐਵੇਂ ਚਲੋ ਕੋਨੀ ਨਹੀਂ ਮੁੰਡਾ ਪੂਰਾ ਸਾਥ ਦੇਣ ਡਿਆ ਸਾਡੇ ਨਾਲ ਸਕੀਮ ਕੱਲ ਅਸੀਂ ਦੱਸੀ ਇਹਨੂੰ ਮੈਂ ਤੂੰ ਅੱਜ ਕਰ ਟੱਪ ਰੱਖ ਵੇਖੀ ਜਾਏਗੀ ਸਹੀ ਗੱਲ ਭਾਬੀ ਦੱਸਾਂ ਕਿੰਨੇ ਬਣਨਾ ਹੁਣ ਬੰਦੇ 4 ਹੋ ਗਏ ਪੱਤੇ ਵੱਡੇ ਵੱਡੇ ਦੇਈ ਚੱਲ ਤੇਰਾ ਤੇ ਖੈਰ ਸਲਾ ਜਾਣਾ ਭਾਬੀ ਬਣੇਗਾ ਇਹਨਾਂ ਦੋਵਾਂ ਚ ਇੱਕ ਕਿੰਨਾ ਜੋ ਖੇਡ ਲੈਗਾ ਨਾ ਮਾੜਾ ਮਾੜਾ 10 ਵੀ ਲਵਾਂਗੇ ਚੱਲ ਕੋਈ ਗੱਲ ਨਹੀਂ ਅਸੀਂ ਹਾਂ ਜੇ ਕੋਲ ਬਜਿੰਦਰ ਆਏ ਕਾਹਨ ਨਹੀਂ ਉਹਨਾਂ ਦੇ ਵੇਖ ਲੱਗੇ ਦੋ ਬੰਦੇ ਲੱਗੇ ਨੇ ਖਿਡਾਣ ਤੇ ਖੇਡਣ ਤੇ ਆ ਜੀ ਇੱਕ ਦੋ ਬੰਦੇ ਖੇਡਣ ਖਿਡਾਣ ਲੱਗੇ ਨੇ ਤੇ ਪੱਤੇ ਨੇ ਛੋਟੇ ਛੋਟੇ ਤੇ ਹੁਣ ਮੇਰਾ ਪਤਾ ਨਹੀਂ ਵੇਖੋ ਕੀ ਕਰ ਸਕਦੇ ਵੇਖੋ ਕੀ ਕਰ ਹੋਰ ਤਾਂ ਫਿਰ ਇਹ ਪਤਾ ਕੀ ਇਹ ਆਪਾਂ ਨੂੰ ਕੀ ਚੱਲਿਆ ਸੀ ਇੱਟ ਚੱਲਦੀ ਸੀ ਨਾ ਇੱਟ ਵੀ ਕੋਈ ਨਹੀਂ ਮੇਰੇ ਸਾਹ ਜਦੋਂ ਮੈਨੂੰ ਮੀਂਹ ਪਾਣ ਨਿਕਲਿਆ ਪਰ ਆ ਇੱਕ ਹਥਿਆਰ ਹੈ ਲਾਸਟ ਮੇਰੇ ਸਾਹ ਤੇ ਹੋਰ ਤਾਂ ਨਹੀਂ ਹੋਣਾ ਚਾਹੀਦਾ ਚੱਕ ਵੀ ਕਿੰਨੇ ਕੋ ਲਈ ਹੁੰਦਾ ਯਾ ਆ ਕਿੰਨੇ ਕੋ ਲਈ ਹੁੰਦਾ ਜੀ ਕਰਾ ਗਿਆ ਕਿੰਨੇ ਕੋ ਲਈ ਹੁੰਦਾ ਇਹਦੀ ਦੇ ਵੀ ਦੇਤਾ ਇੱਟ ਤੇ ਦੇਤਾ ਤੇ ਕਹਦਾ ਪਰ ਛੋਟਾ ਹੀ ਹੋਣਾ ਇਹਦੇ ਹੋਣਾ ਕੀ ਦੁੱਕੀ ਹੋਣੀ ਚੱਕ ਵੀ ਹਰਮਨ ਭਾਬੀ ਬਣ ਗਿਆ ਈ ਨੰਬਰ ਦੀ ਜ਼ੋਰ ਲਾ ਲਓ ਮੈਂ ਨਹੀਂ ਬਣਦਾ ਨਹੀਂ ਹੋਇਆ ਕੀ ਅੰਡੇ ਵਾਲਾ ਕੋਈ ਮੈਟਰ ਨਹੀਂ ਉਂਝ ਪੀ ਮੰਗਾ ਲੂ ਕੀ ਹੋਇਆ ਕੀ ਇਹ ਚੱਕਰ ਕੀ ਹੋਇਆ ਸੀ ਮੈਮ ਕਹਿੰਦਾ ਸੀ ਪੀਜ਼ਾ ਹਾਂ ਉਹਨੂੰ ਜਦੋਂ ਡਰੈਸ ਨਹੀਂ ਪਤਾ ਲੱਗਾ ਹੁਣ ਫਿਰ ਭਾਜੀ ਨੇ ਚਲ ਠੰਡਾ ਲਾਇਆ ਫਿਰ ਪੀਜ਼ਾ ਵੀ ਖਾ ਲਾਂਗੇ ਅੱਛਾ ਤੇ ਇਹ ਹਰਮਨ ਮੈਂ ਗੜਬੜ ਜਾਣ ਕੇ ਕਰ ਗਿਆ ਨਾ ਮੈਂ ਤੁਹਾਨੂੰ ਕੀ ਆਖਣ ਡਿਆ ਮੈਂ ਜੋਤਾ ਓਏ ਮੈਂ ਪਹਿਲਾਂ ਆਖਣ ਡਿਆ ਮੈਂ ਮੰਤਰੀ ਹਸਨ ਜਿਹੜਾ ਡਿਆ ਮੈਂ ਠੰਡਾ ਮੈਂ ਮੂੰਹ ਤੋਂ ਮੰਗਾਊ ਹੀ ਐਨ ਚੋਦ ਮੈਂ ਵੀ ਇਹਦੇ ਨਾਲ ਲਵਾ ਬੈਠਾ ਵਾਂ ਮੈਂ ਮੂੰਹ ਕੱਲਾ ਕਿਉਂ ਰਗੜਿਆ ਗਿਆ ਹੈ ਇਧਰ ਗਿਆ ਨਾਲ 40 ਮੇਰੇ ਵੀ ਤੇ ਲੱਗ ਗਏ ਨੇ ਜਾ ਮੈਨੂੰ ਤਾਂ ਸਾਰਿਆਂ ਤੋਂ ਜ਼ਿਆਦਾ ਘੱਟ ਪਵਾਤਾ ਤੁਸੀਂ ਤੇ ਚਲ ਪੀਜ਼ੇ ਦਾ ਫਲੇਵਰ ਆਏਗਾ ਵੇ ਪਤਾ ਕੀ ਏ ਵੇਖ ਹੁਣ ਮੇਰੀ ਗੱਲ ਸੁਣ ਮੇਰੇ ਨਾਲ 40 ਲੱਗੇ ਨਾ ਉਹਨੂੰ ਇੰਨਾ ਫੀਲ ਨਹੀਂ ਹੋਣਾ ਉਹਨੂੰ 95 ਰੁਪਏ ਫੀਲ ਨਹੀਂ ਹੋਣੇ ਅੰਦਰ ਲਾ ਵਿੱਚੋਂ ਠੀਕ ਹੈ ਜੇ ਮੇਰੇ 40 ਨਾ ਲੱਗਦੇ ਜਿੰਨਾ ਵਹਿਮ ਇਸ ਬੰਦੇ ਨੂੰ ਲੱਗਣਾ ਸੀ ਨਾ ਕੁੜੀ ਤਾਸ਼ ਖੇਡਣ ਦਾ ਵੀ ਨਜ਼ਾਰਾ ਫਿਰ ਵੰਡ ਲਈ ਨਹੀਂ ਬਾਅਦ ਚ ਮਾੜਾ ਠੰਡਾ ਹੋ ਲੈਂਦੇ ਸੈੱਟ ਜਿਆ ਨੂੰ ਸੈੱਟ ਜਾ ਹੋ ਲੈਂਦੇ ਜ਼ਿਆਦਾ ਠੰਡਾ ਬਦ ਗਲ ਫੜ ਲਈਗਾ ਕਿ ਪਹਿਲਾਂ ਪੀਣਾ ਹੈ ਮੇਰਾ ਉਹਦੀ ਅੱਖਾਂ ਵਿੱਚ ਲੋਕੀਆਂ ਨੇ ਪਰ ਇਹ ਵੇ ਤੇਰਾ ਸਿਰ ਸਾਲਾ ਓਏ ਪਤਾ ਕੀ ਹੈ ਉਂਝ ਨਾ ਤਾਸ਼ ਖੇਡਣ ਦਾ ਸਵਾਦ ਨਹੀਂ ਜਾਉਣਾ ਕੋਲ ਜਿੰਨਾ ਚਿਰ ਪਿਆ ਹੋਇਆ ਪਹਿਲਾਂ ਪੀੜੀ ਹੈ ਹਨਾ ਪੀ ਲਈਏ ਵੀ ਫਿਰ ਆਕੇ ਹੋਏਗਾ ਨਹੀਂ ਪੀ ਲਈਏ ਪਤਾ ਕੀ ਹੈ ਉਹਦਾ ਦਿਮਾਗ ਨਹੀਂ ਕੰਮ ਕਰਨਾ ਉਹਨਾਂ ਚਿਰ ਉਹਦਾ ਦਿਮਾਗ ਇੱਧਰ ਨੂੰ ਵੇਖੀ ਉਹਨੇ ਨਾ ਅੰਜ ਨੂੰ ਵੇਖੀ ਹੋਣਾ ਅੰਜਨ ਟੇਡਾ ਪਹਿਲਾਂ ਪੀ ਛੜੀਏ ਆਪਾਂ ਕੋਈ ਨਹੀਂ ਸਮਝ ਲੱਗਣੀ ਮੈਂ ਗਿਆ ਕਿੱਧਰਲੇ ਕੀ ਹੋਣਦੇ ਆ ਆ ਜਿਹੜਾ ਜੋਤਿਆ ਐਡਾ ਹੋਈ ਨਾ ਹਰਮਨ ਜਿੰਨੀਆਂ ਵਿਚਾਰਾ ਫਿਰ ਵੀ ਪਾਣ ਇੱਕ ਚੱਲ ਤੂੰ ਅੰਜ ਕਰ ਇੱਕ ਨਾ ਕੋਕਾ ਪੀ ਮੜਾ ਦਿਮਾਗ ਸੈੱਟ ਕਰ ਦਿਮਾਗ ਸੈੱਟ ਠੀਕ ਹੈ ਨਾ ਹਾਂ ਜਾ ਜ਼ਿਆਦਾ ਕਹਿੰਦਾ ਸਾਡੇ ਮੰਤਰੀ ਨੇ ਅੱਜ ਸਾਰਿਆਂ ਤੋਂ ਮਾੜੀ ਕੀਤੀ ਬੰਦੇ ਸਾਡੇ ਨਾਲ ਪ੍ਰੈਂਕ ਕਰਤਾ ਮੈਂ ਸਾਰਿਆਂ ਤੋਂ ਮਾੜੀ ਕੀਤੀ ਮੰਤਰੀ ਨੇ ਅੱਜ ਉਹ ਮੇਰਾ ਪਿੰਨ ਹੀ ਭੁੱਲ ਗਿਆ ਹੁੰਦਾ ਰਾਮ ਮੈਂ ਕਿਹੜੇ ਡੇਰੇ ਤੇ ਹੋਣਾ ਹੱਥ ਯਾਰ ਆ ਗਈ ਓਏ ਆਰਾਮ ਨਾਲ ਹੋ ਗਿਆ ਸਕਸੈਸਫੁਲ ਹੈ ਬਾਕੀ ਹੋ ਗਿਆ ਕੀ ਹੋਇਆ ਸਕਸੈਸਫੁਲ ਨਹੀਂ ਉਹਨੂੰ ਪੁੱਛਣ ਡਿਆ ਵਾਂ ਕੀ ਹੋਇਆ ਓਏ ਕੀ ਹੋਇਆ ਸਕਸੈਸਫੁਲ ਨਹੀਂ ਸਹੀ ਬੋਲ ਪੁੱਠਾ ਬੋਲ ਕਿਉਂ ਪੁੱਠਾ ਬੋਲਣਾ ਜੇ ਮਾੜਾ ਮਾੜਾ ਮੂੰਹ ਸਿੱਧਾ ਨਿਕਲਿਆ ਤੇ ਵਧਾਈ ਹੈ ਸਹੀ ਨਹੀਂ ਬੋਲਿਆ ਤੂੰ ਨੋਟੀਫਿਕੇਸ਼ਨ ਸਾਲ ਹੈ ਮੜਾ ਜਿਹਾ ਅੱਛੇ ਜਿੰਨੇ ਪਹਿਲਾਂ ਪੀਤਾ ਸਾਡੇ ਨਾਲ ਪੈਣਾ ਜੀ ਉਹਨੂੰ ਦੁਬਾਰਾ ਪਹਿਲਾਂ ਗਲਾਸ ਹੀ ਨਹੀਂ ਭਰਨੀ ਇਹੀ ਅੱਜ ਸ਼ੋਟ ਬਣੇਗਾ ਸ਼ੋਟ ਨੋਟੀਫਿਕੇਸ਼ਨ ਉਹਦਾ ਫਿਰ ਨੋਟੀਫਿਕੇਸ਼ਨ ਵੀ ਜਾਏਗਾ ਛੋੜ ਦਾ ਫਿਰ ਨੋਟੀਫਿਕੇਸ਼ਨ ਆਏਗਾ ਮੈਨੂੰ ਨਾ ਫੋਨ ਫਿਰ ਹੁਣ ਇਹ ਸਨੈਪਚੈਟ ਵਾਲਾ ਵੇਲੀ ਤੇ ਪਾਉਂਦਾ ਸਿਰਫ 2 ਜਣਿਆਂ ਨੂੰ ਸਨੈਪ ਹੈ ਬਾਕੀ ਸਾਰੇ ਬਲੌਗ ਮਾਰੇ ਨੇ ਦੱਸ ਤੇਰਾ ਸਨੈਪ ਬਣਾਉਣ ਦਾ ਕੀ ਫਾਇਦਾ ਜਦੋਂ ਤੂੰ ਪਾਣੀ 2 ਜਣਿਆਂ ਨੂੰ ਕੌਣ ਦੋ ਵੇਕਰ ਬਣਵਿੰਦਾ ਹੋਣਾ ਹੈ ਇੱਕ ਜਾਂ ਮੈਨੂੰ ਭਾਈ ਜਾਰ ਨੂੰ ਬਸ ਇਹਦੇ ਉੱਤੇ ਨਹੀਂ ਬਾਕੀ ਸਾਰੇ ਬਲੌਗ ਮਾਰੇ ਹੋ ਫਾਇਦਾ ਕੀ ਹੈ ਫਿਰ ਤੇਰਾ ਬਣਾਉਣ ਦਾ ਕੀ ਫਾਇਦਾ ਹੈ ਸਨੈਪਚੈਟ ਤੇ ਕਈਆਂ ਕੋਲ ਜਾਏ ਤਾਂ ਹੀ ਸਵਾਲ ਹੈ ਦੇਸੀ ਘਿਓ ਵਾਲੇ ਆਹੋ ਦੇਸੀ ਤੇ ਗਾਵਾਂ ਬੰਨੀਆਂ ਨਾ ਉਹਨਾਂ ਆਹੋ ਤਵਾਰ ਕਿਵੇਂ ਦਵਾਇਆ ਇਹਨੂੰ ਪੀਜ਼ਾ ਲਾਇਆ ਉਹਨਾਂ ਇੱਥੇ ਉਹਦੇ ਜਦੋਂ ਆਇਆ ਸੀ ਨਾ ਉਹਦੀ ਹੀ ਹਾਲ ਚੜਿਆ ਹਾਂ ਪੀਜ਼ਾ ਲਗਾ ਹੁੰਦਾ ਹੋਇਆ ਇਹਨੂੰ ਇਹ ਦੱਸੀ ਆਖਣ ਉੱਤੋਂ ਮੈਂ ਆਣ ਕੇ ਆਖ ਦਿੱਤਾ ਵੀ ਠੰਡੇ ਤੋਂ ਬਿਨਾਂ ਸਵਾਦ ਨਹੀਂ ਲੱਗਣਾ ਫਿਰ ਆਂਦਾ ਠੰਡਾ ਮੈਂ ਮੰਗਾ ਲਾਂਗਾ ਚੱਲ ਠੰਡਾ ਮੈਂ ਮੰਗਾ ਲਾ ਤੂੰ ਪੀਜ਼ਾ ਮੰਗਵਾਉਂਦਾ ਉਸ ਤੋਂ ਬਾਅਦ ਫਿਰ ਜਾਣ ਲੱਗਿਆ ਇੱਕ ਰਾਤ ਥੋੜਾ ਹੋ ਗਿਆ ਸੀ ਜਦੋਂ ਮੈਂ ਕਿਹਾ ਪੈਸੇ ਕੌਣ ਦੇਗਾ ਪੀਜ਼ੇ ਦੇ ਨਾ ਫਿਰ ਇਹ ਆਂਦਾ ਚੱਲ ਬਹਿ ਜਾ 2 ਮਿੰਟ ਸਾਡਾ ਛੋੜੇ ਮੇਰਾ ਹਾਸਾ ਟੁੱਟ ਗਿਆ ਨਹੀਂ ਮੈਂ ਆ ਦਿੱਤਾ ਪਰ ਬਹੁਤ ਮੈਂ ਲਾ ਗਿਆ ਨਾ ਗੇਮ ਮੈਂ ਚੱਲ ਪੀਜ਼ੇ ਤੇ ਮੈਂ ਆਰਡਰ ਕਰ ਦਿਆਂਗਾ ਤੂੰ ਮੈਨੂੰ ਆਣ ਕੇ ਕਰਦੀ ਐ
ਪੀਜ਼ੇ ਤੇ ਮੈਂ ਪੈਸੇ ਦੇ ਦਿਆਂਗਾ ਫਿਰ ਇਹਨੂੰ ਦਿਲ ਵੱਡਾ ਜੋ ਮਰਜੀ ਉਹ ਉਹਨਾਂ ਨੇ ਘਾਟੇ ਪਏ ਘਾਟਾ ਵਾਦਾ ਉਦੋਂ ਦੀ ਗਲਾਸੀ ਧਰ ਛੜੀ ਸੀ ਥੱਲੇ ਵੇਲਾ ਜਦੋਂ ਮੈਂ ਆਖਿਆ ਨਹੀਂ ਆਰਾਮ ਨਾਲ ਹੋਈ ਆ ਧਰ ਛੜੀ ਨਹੀਂ ਤੇ ਸਾਹ ਨਹੀਂ ਲੈਣ ਡਿਆ ਹੋਰ ਭਾਲਾ ਗਿਆ ਤਾਂ ਤੂੰ ਆ ਯਾਰ ਦੋ ਘਟਣਾ ਨੇ ਨਹੀਂ ਧੱਕਾ ਕਾਦਾ ਜਦੋਂ ਚਰਬੀ ਦੀ ਸਮੈਲ ਆਉਣ ਡਈ ਹੈ ਤੇ ਤੂੰ ਖਾਣ ਕਿਉਂ ਡਿਆ ਹੈ ਖਾਈ ਵੀ ਹੁੰਦਾ ਹੀ ਚਰਬੀ ਵੀ ਆਖਣ ਡਿਆ ਹੈ ਪੈਸੇ ਲੱਗੇ ਨੇ ਆਪਣੇ ਮਨ ਮੱਖਣ ਵਾਲੇ ਨੇ ਲਾਇਆ ਹੀ ਹਾਂ ਮੱਖਣ ਵਾਲੇ ਉਹ ਕਿਸੇ ਜਨਾ ਗਏ ਪੈਸੇ ਇਹਦੇ ਕਿ ਮੈਂ ਤੇਰੀ ਗੱਲ ਕਰਨਾ ਤੂੰ ਜਦੋਂ ਤੈਨੂੰ ਸਮੈਲ ਆਉਣ ਡਈ ਖਾਣ ਕਿਉਂ ਡਿਆ ਹੈ ਇਹ ਛੱਡਦੇ ਰੋਦ ਜਾ ਉਵੇਂ ਪਿਆ ਹੀ ਆਵੇ ਹਾਂ ਪਿਆ ਹੀ ਅਸੀਂ ਹੁਣ ਜਦੋਂ ਨੇ ਆਖਣਾ ਸਮੈਲ ਉਦੋਂ ਖਾਣ ਡਿਆ ਇੱਕ ਰ ਛੱਡ ਕੇ ਪੀ ਲਓ ਹੁਣ ਉਹਨੂੰ ਪਾਕ ਦੇ ਖਾਲੀ ਗਲਾਸੀ ਕਰਤੀ ਉਹਨੇ ਪਟਿਆਲਾ ਹੀ ਆਉਂਦਾ ਸਾਡੀ ਖੈਤ ਲਾਏ ਹਨਾ ਬਜਿੰਦਰ ਗਲਾਸੀ ਬੁੱਲ ਕਰਕੇ ਦੇਈ ਮਾੜਾ ਮੋਟਾ ਵਹਿਮ ਘਟ ਜਾਏਗਾ ਕੰਮ ਲੱਗ ਗਈ ਛੱਡ ਦਾ ਹਰੂੜੇ ਯਾਰ ਇੰਨਾ ਦੁਬਾਰਾ ਫਿਰ ਪਵਾ ਲਾਂਗਾ ਭੈਣ ਦੁਬਾਰਾ ਫਿਰ ਪੈ ਜਾਏਗਾ ਨਹੀਂ ਰੋਣ ਨਾਲ ਚੰਗਾ ਹੀ ਹੈ ਨਾ ਨਹੀਂ ਉਦੋਂ ਕੀ ਨਾ ਠੰਡਾ ਪਿੱਛੇ ਮੁੱਕ ਗਿਆ ਆਂਦਾ ਬਸ ਕਰ ਦੁਬਾਰਾ ਫਿਰ ਪਵਾ ਲਾਂਗੇ ਤੈਨੂੰ ਨਹੀਂ ਪਾਵਾਂਗੇ ਤਿੰਨ ਰਾ ਪਵਾ ਕੇ ਚੌਕੀ ਕੰਮ ਹੋ ਗਿਆ ਵੇਖੀ ਖੁਸ਼ ਤੇ ਅੰਜ ਹੋਇਆ ਸੀ ਆਂਦਾ ਇੱਕ ਇੱਕ ਸਾਲ ਖਾਵਾਂਗੇ ਆਂਦਾ ਪੀਜ਼ਾ ਕੋਕ ਤੋਂ ਬਿਨਾ ਸਵਾਦ ਕੋਣੀ ਚ ਲੱਗਣਾ ਮੈਂ ਨਿਰਾ ਮੈਦਾ ਹੁੰਦਾ ਕਿ ਕੋਣੀ ਚ ਲੱਗਣਾ ਮੈਂ ਮੰਗਾ ਲਓ ਆ ਨਹੀਂ ਤੂੰ ਜਾ ਭੱਜ ਕੇ ਜਾਣ ਦਾ ਵਾਰੀ ਬਾਅਦ ਚ ਲਵਾਂਗੇ ਜਦੋਂ ਕਾਰਡ ਲਾਉਂਦੇ ਵੇਖ ਫਿਰ ਹੋਰ ਕੀ ਯਾਰ ਕੋਈ ਹਾਲ ਨਹੀਂ ਸਾਡੇ ਬੰਦਿਆਂ ਦਾ ਠੰਡੇ ਪਿੱਛੇ ਪਤਾ ਨਹੀਂ ਕੀ ਹੋ ਜਾਂਦਾ ਸਾਡੇ ਤਾਂ ਕਤਲ ਕਰਾ ਸਕਦੇ ਭਾਵੇਂ ਇੱਕ ਠੰਡੇ ਪਿੱਛੇ ਕੋਈ ਐਨਕਾਊਂਟਰ ਕਰਵਾ ਦੇ ਕੀ ਖਰਾਬ ਕੋਕ ਰੱਖ ਕੇ ਨਾ ਸਾਡੇ ਤੋਂ ਕੁਝ ਵੀ ਕਰਵਾ ਸਕਦੇ ਤੂੰ ਠੀਕ ਹੈ ਲੋਕੀ ਸ਼ਰਾਬ ਪਿੱਛੇ ਕੋਲ ਕਰ ਸਕਦੇ ਨਹੀਂ ਆ ਫਿਰ ਵੀ ਆਪਾਂ ਗਲਤ ਨਹੀਂ ਕੁਝ ਕਰਨ ਦੇ ਕੋਕ ਹੀ ਪੀਂਦੇ ਆ ਗਲਤ ਕੰਮ ਤੇ ਭਾਵੇਂ ਅੰਦਰ ਜਾ ਕੇ ਨੁਕਸਾਨ ਹੀ ਕਰਦੀ ਹੋਵੇ ਪਰ ਪੀਨੇ ਹੀ ਕੋਕ ਹੀ ਆ ਕਿਹੜੀ ਜੋਤੇ ਮੁੜਦੇ ਅਸੀਂ ਫਿਰ ਵੀ ਕੋਈ ਨਹੀਂ ਸਾਨੂੰ ਪਤਾ ਕੋਕ ਨੁਕਸਾਨ ਕਰਦੀ ਤੇ ਪੀਨੇ ਅਸੀਂ 2-2 3-3 ਬੋਤਲਾਂ ਡੇਲੀ ਦੀਆਂ ਵਾ ਸਵਾਦਾਂ ਪੀ ਛਾੜਾ ਹੋਰ ਪਾਣੀ ਤੇਰੇ ਭਰਾ ਪਿਆਏ ਫਿਰ ਤਾਂ ਦਿਲ ਕਰਦਾ ਪੀਂਦੇ ਹਾਂ ਜੇ ਉਹਨੂੰ ਮਜ਼ਾ ਆਇਆ ਤਾਂ ਫਿਰ ਤੇ ਆਪਣ ਵੀ ਆ ਗਿਆ ਤੇ ਜੇ ਉਹਨੂੰ ਨਹੀਂ ਆਇਆ ਫਿਰ ਆਪਣ ਕੋ ਨਹੀਂ ਆਇਆ ਕਾਦੇ ਕੁੱਕਾ ਮਾਰੇ ਹਮ ਕਰਦੇ ਉਹ ਨਿਕਲੇ ਬਣੀ ਪਰ ਨਿਕਲੀ ਉਹ ਹਿਸਾਬ ਨਾਲੇ ਨਾ ਹੁਣ 95 ਲੱਗੇ ਹੁਣ ਨਿਕਲੇ ਕਿਵੇਂ ਚਾਚਾ ਚਾਚੀ ਲਿਸਟਰ ਨਹੀਂ ਉਹ ਤੇ ਕੋਈ ਚੱਕਰ ਨਹੀਂ ਉਹ ਸੁੱਤੇ ਨੀ ਠਾੜਨ ਵਾਲਾ ਤੂੰ ਕੂਕ ਮਾਰ ਛੜ ਕਰਾਂ ਖੁਸ਼ੀ ਦੀ ਮਾਰ ਦੇ ਚਾਚੀ ਕੋਈ ਨਹੀਂ ਕਾਰੀ ਨੂੰ ਐਵੇਂ ਅਗਲਾ ਹੁਣ ਕੀ ਹੋ ਗਿਆ ਚਾਚਾ ਉੱਠੇ ਆਏਗਾ ਜਦੋਂ ਨੀਂਦਰ ਸੁੱਤਾ ਚ ਨਹੀਂ ਕੋਕ ਪਿਆ ਦਾਂਗੇ ਯਾ ਸਹੀ ਗੱਲ ਹੈ ਮੰਮੂ ਖੁਸ਼ ਹੋਇਆ ਸੀ ਉਹਨੇ ਪਾਰਟੀ ਦਿੱਤੀ ਅੱਜ ਸੁੱਤਾ ਐਵੇਂ ਬਰਾਂਡੀ ਗੋਂਡੀ ਤੇਰੇ ਜਿਆਦਾ ਪ੍ਰਾਣ ਨੂੰ ਨਹੀਂ ਮੈਂ ਜੋਦਨ ਵਾਜਦੀਆਂ ਹਨਾ ਬਲਜਿੰਦਰ ਉਹ ਨਹੀਂ ਰਹਿਣ ਦੇ ਯਾਰ ਕੀ ਕਰਨ ਡਿਆ ਨਾ ਉਹਨੂੰ ਪੁੱਛ ਲਾ ਪੈਸੇ ਤੇ ਲੱਗੇ ਉਹਨੂੰ ਰਹਿਣ ਦੇ ਉਹਨੂੰ ਪੁੱਛ ਤੇ ਲਾਇਆ ਲੱਗੇ ਨੇ ਫਿਰ ਕੀ ਹੈ ਤੂੰ ਹੀ ਪਾ ਵੇਂਦਾ ਵੀ ਘੱਟ ਫੁੱਲ ਰੁਪਏ ਪੂਰੇ ਹੋ ਕਰੀ ਦੁਬਾਰਾ ਸਹੀ ਕਰੀ ਕਿਵੇਂ ਕਰਨ ਡਿਆ ਕੱਖ ਨਹੀਂ ਕੀਤਾ ਮੈਂ ਠੰਡਾ ਪੀ ਕੇ ਕੁਰਸੀ ਲੱਗਾ ਸਾਵੇ ਨਹੀਂ ਠੰਡਾ ਪੀ ਕਿਵੇਂ ਕਰਨ ਡਿਆ ਮੇਰੇ ਤੋਂ ਮਿਸ ਹੋ ਗਿਆ ਕੰਮ ਠੰਡਾ ਪੀ ਕੇ ਪਾ ਹਾਂ ਨਹੀਂ ਇਹ ਪੈਣਾ ਇਹ ਤਾਂ ਬਿਨਾ ਪਾਰ ਨਹੀਂ ਜਿਵੇਂ ਕਰਨ ਡਿਆ ਸੀ ਮੇਰੇ ਤੋਂ ਮਿਸ ਹੋ ਗਿਆ ਕੰਮ ਬਿਨਾ ਠੰਡੇ ਤੋਂ ਲਾਲਾ ਵੀ ਇੰਨੀ ਕੁਰਸੀ ਬਹਿ ਗਈ ਹੈ ਬਾਵਾ ਨਾ ਉਹ ਤਾਂ ਇਹਨੂੰ ਲਾ ਦੇਣ ਲੱਗਾ ਛੱਤ ਨੂੰ ਜਾ ਕੇ ਲਾਲਾ ਵੀ ਠੰਡਾ ਪੀ ਲਿਆ 3 ਗਲਾਸ ਹੀ ਹਨਾ ਇਹ ਦੋਨੋਂ ਸੌ ਬਹਿ ਜਾਣੀ ਥੱਲੇ ਜੇ ਕੁਰਸੀ ਟੁੱਟ ਗਈ ਤੇ 95 ਉਹ ਤਾਂ ਲੱਗੇ ਨੇ 400 ਇੱਧਰ ਵੀ ਲੈ ਲੈਣਾ ਮੈਂ ਇਹ ਧਿਆਨ ਰੱਖੀ ਠੀਕ ਹੈ ਜੀ ਹੁਣ ਪਰੇ ਕਰ ਲਈ ਆਪਣਾ ਇਸ ਕੇ ਨੂੰ ਹੋ ਜਾਂਦੇ ਨਹੀਂ 1:30 ਵਜ ਗਈ ਹੈ ਲੱਗਣਾ ਤਾਂ ਵੀ ਲੱਗੇ ਮੈਂ ਜੇ ਵਹਿਮ ਨਹੀਂ ਲੱਗਣ ਤਾਂ ਮੈਨੂੰ ਲੱਗਦਾ ਆਂਦਾ ਵਾਰ-ਵਾਰ ਚੇਤਾ ਨਾ ਕਰਾ ਜੇ ਲੱਗਣਾ ਤਾਂ ਨਹੀਂ ਲੱਗਣਾ ਤਾਂ ਵੀ ਲੱਗੇਗਾ ਹੋਰ ਇਹਨੇ ਵੇਖੀ ਸ਼ੇਰੇ ਕੋ ਟੈਨਸ਼ਨ ਲਾਇਆ ਨਹੀਂ ਰਾਤ ਗਈ ਤੇ ਬਾਤ ਗਈ ਉਹ ਗੱਲ ਉਹਨੇ ਦੁਪਹਿਰ ਗਈ ਤੇ ਬਾਤ ਗਈ ਲੱਗ ਗਿਆ 95 ਤੇ ਲੱਗ ਗਿਆ ਲੱਗ ਗਿਆ ਤਾਂ ਲੱਗ ਗਈ ਏਡੀ ਵੱਡੀ ਗੱਲ ਨਹੀਂ ਵਹਿਮ ਤੇ ਆਪੇ ਦੇਖਣ ਦਾ ਵਾਰ-ਵਾਰ ਚੇਤਾ ਨਾ ਥੋੜਾ ਕਰਾ ਬਾਅਦ ਲੱਗਦਾ ਹੁਣ ਦੋਕੇ ਨਹੀਂ ਨਹੀਂ ਉਹ ਦੁੱਖ ਭਰਾਵਾ ਫਿਰ ਕੀ ਲੱਗ ਗਿਆ ਤੇ ਲੱਗ ਗਿਆ ਕਿਹੜਾ ਉੱਥੇ ਉਹ ਪੈਣ ਚੋਂ ਫੇਰ ਹੋਏ ਸਟਾਰਟ ਕੁੜੀ ਤਾਂ ਕੱਲਾ ਪੀਜਾ ਨਹੀਂ ਚੱਲਦਾ ਹੁੰਦਾ ਬਲਜਿੰਦਰ ਆਹ ਕੰਮ ਨਾ ਕਰ ਪੈ ਉਹ ਤੈਨੂੰ ਨੇ ਆਖਿਆ ਦੇ ਕੋਈ ਨਹੀਂ ਬੰਦਾ ਕੋਈ ਤੇਰਾ ਕੈਪਚਰ ਹੋ ਗਈ ਤੂੰ ਲੈਣਾ ਮੈਂ ਪਿੱਛੋਂ ਪੱਦ ਓਏ ਮਗਰ ਲਾਈ ਯਾਰ ਪੱਦ ਸੱਚੇ ਹੋਣੇ ਨੇ ਯਾਰ ਉਧਰੋਂ ਤਾਂ 6-7 ਮੰਨ ਖਾ ਗਿਆ ਸੀ ਉੱਤੋਂ ਆ ਸਮਾਨ ਖਾ ਪੀ ਲਿਆ ਉਦੋਂ ਪੱਦ ਕੀ ਕਰਨਾ ਅੱਜ ਘਰਦਿਆਂ ਦੇ ਗੁੱਸਾ ਕੱਢਨੇ ਇਹਨੇ ਕਿਵੇਂ ਹੁੰਦਾ ਰਮਣ ਕਿਵੇਂ ਹੁੰਦਾ ਨਹੀਂ ਕਿਵੇਂ ਹੁੰਦਾ ਤੁਸੀਂ ਜਾਮਾ ਵਿੱਚ ਹੀ ਪਾੜ ਗਿਆ ਨਹੀਂ ਜੋਤੇ ਕਰਕੇ ਨਹੀਂ ਕਿਵੇਂ ਹੁੰਦਾ ਕਿਵੇਂ ਮਾੜਾ ਕਰਾਉਂ ਇਹ ਕਰਕੇ ਖਾ ਦਿਆ ਗਾਣੋਂ ਹੋ ਕੇ
ਥੱਲੇ ਪੱਤਾ ਚੁੱਕਣ ਲੱਗਦਾ ਵਿੱਚ ਫੂੰ ਹੋ ਜਾਂਦੀ ਉਹ ਕੱਢ ਵੀ ਲੈਣਾ ਏ ਪੀਣ ਵਾਲੀ ਇਨਸਾਨ ਹੀ ਲੈਣ ਦੇ ਸਿੱਧੇ ਨਾ ਪੈਦਰੀ ਵਿਛਾ ਅੰਦਰ ਹੀ ਵਿਚਾਲਾ ਚੰਗਾ ਰਹੇਗਾ ਥੱਲੇ ਪੱਤਾ ਵੇਖਣ ਲੱਗਦੇ ਚੁੱਕਣ ਲੱਗਦੇ ਥੱਲੇ ਪਿੱਛੋਂ ਫੂੰ ਕੁਲਚੇ ਨਾਲ ਸਾੜਦੀ ਕਿਤੇ ਹੁਣ ਚਲ ਫੇਕ ਹੀ ਗੁੱਬਾ ਜਾਂਦਾ ਆਵਾਜ਼ ਸੁਣਦੇ ਰਹੇ ਆਵਾਜ਼ ਡੋਗੜੀ ਹੁੰਦੀ ਏ ਚੋਖਾ ਪੀ ਲਿਆ ਵਿਚਾਰੇ ਨੇ ਬੰਦਿਆਂ ਦੀ ਸਮਝ ਤੁਹਾਨੂੰ ਜ਼ੂਮ ਕਰਕੇ ਵਿਖਾਉਂਦੇ ਆ ਵੇਖ ਅੱਜ ਇਹ ਭਰਾਲ ਦਿੱਤੀ ਗਈ ਪਾਰਟੀ ਬਹੁਤ ਹੀ ਜ਼ਿਆਦਾ ਕੰਮ ਲੱਗਾ ਅੱਖਾਂ ਚੈੱਕ ਕਰੋ ਤੁਸੀਂ ਅੱਖਾਂ ਨੋਟ ਕਰੋ ਪਾਰਟੀ ਆਦ ਖੈਰ ਫਲਾ ਜਿਹੜੇ ਪਿੱਛੋਂ ਪੂੰ ਹੋ ਜਾਂਦੀ ਉਹ ਹੁੰਦਾ ਕੀ ਬਣੇਗਾ ਸਾਲੇ ਨਹੀਂ ਦਹੀਂ ਤੇ ਮੜੀ ਵੇਖ ਲੈ ਕੱਖ ਨਹੀਂ ਹੋਣਾ ਰੱਖ ਦੇ ਪੱਤੇ ਤੇ ਰੱਖ ਦੇ ਮੇਰਾ ਤੇ ਰੱਖ ਦੇ ਨਹੀਂ ਉਹਦੇ ਕੋਲ ਦੋ ਲੈ ਵੀ ਐਤਕੀ ਭਾਬੀ ਵੇਖੋ ਕਿਹੜਾ ਬਣਦਾ ਉਹਦਾ ਵੇਲਾ ਟਰਾਈ ਲੈ ਕੇ ਜੇ ਕੀ ਕਰੇਗਾ ਮੇਰਾ ਕੀ ਕਰੇਗਾ ਨਹੀਂ ਤਰੀਕੀ ਨਹੀਂ ਲਪਾਣ ਕੋ ਨਹੀਂ ਹੂੰ ਪਾਣ ਛੋਟਾ ਤੇ ਕੋਈ ਵੱਡੇ ਹੀ ਨੇ ਮੇਰਾ ਕਰ ਲੇਗਾ ਉਹੀ ਮੈਂ ਦਿੱਤੇ ਤੁਹਾਨੂੰ ਆ ਕੰਨੇ ਕੋਈ ਨਹੀਂ ਬਣਨਾ ਚੱਕ ਵੀ ਕਿਹੜਾ ਬਣਿਆ ਭਾਬੀ ਹਰਮਨ ਸਿੰਘ ਲੋ ਜੀ ਕਰੋ ਨੋਟ ਰੋਣ ਲੱਗ ਗਏ ਨੇ ਫੈਨ ਫੋਲੋਇੰਗ ਸਾਡੀ ਬੜੀ ਵੰਦੀ ਫਿਰ ਆਈਡੀ ਉਡੀ ਆਪਣੀ ਬੋਲਦੇ ਕੀ ਤੇਰੀ ਆਈਡੀ ਦਾ ਨਾਮ ਅੰਮ੍ਰਿਤ ਸਿੰਘ ਕਿੰਨਾ ਇੱਕ ਦੋ ਪਿੱਛੇ ਨੰਬਰ ਲੱਗੇ ਨਾ ਕਿੰਦਾ ਇੰਸਟਾਗ੍ਰਾਮ ਆਈਡੀ ਤੇ ਅੰਮ੍ਰਿਤ ਸਿੰਘ ਪਿੱਛੇ ਆਈ ਨਾ ਕੱਲਾ ਮੈਂ ਉਹੀ ਹੈ ਅੰਮ੍ਰਿਤ ਸਨੈਪਚੈਟ ਆਈਡੀ ਪਾਈ ਹੈ ਇੰਸਟਾ ਇੰਸਟਾਗ੍ਰਾਮ ਤੁਹਾਨੂੰ ਇਹ ਇੰਸਟਾ ਦਾ ਨਹੀਂ ਪਤਾ ਭੈਣ ਦੇ ਉੱਤੇ ਕੀ ਏ ਨੂੰ ਸਨੈਪਚੈਟ ਪੁੱਛਣ ਦਿਆ ਜੀ ਨਾ ਹੀ ਬੜੀ ਗੁੱਸਾ ਤੇ ਨੂੰ ਫੋਲੋ ਬੈਟਰੀ ਵੇਖੀ ਕਿੰਨੀ ਹੈ ਉਰਾ ਹਾਏ ਤੁਹਾਡੇ ਨੂੰ ਫਿਰ ਮਿਸ ਹੋ ਗਿਆ ਸ਼ਾਟ ਓਏ ਕੁਰਸੀ ਤੇ ਨਿਕਾਲੀ ਕੋਲੀ ਹੋਈ ਬਾ ਪੈ ਜਾ ਛਪ ਗਈ ਲੀਕ ਆਈਆਂ ਵੇ ਆ ਡਿਜ਼ਾਈਨ ਜਵੇ ਡਿਜ਼ਾਈਨ ਜੇ ਛਪ ਗਿਆ ਜੇ ਉਰਾ ਕੀ ਹੋਇਆ ਈ ਓਏ ਰੱਤਾ ਬੀੜ ਕਰਨ ਲੱਗ ਗਈ ਨਹੀਂ ਲੱਤਾਂ ਤੇ ਵੀੜ ਹੋਣ ਲੱਗੀ ਨੇ ਹੁੰਦਾ ਕੀ ਆ ਨਹੀਂ ਹੁੰਦਾ ਕੀ ਜੋਤੇ ਦੀ ਗੱਲ ਕੁੜਵਾ ਦੇ ਰਾਤ ਨੂੰ ਹੁੰਦੇ ਬੜੇ ਨੇ ਓਏ ਹੋਣ ਨਹੀਂ ਮੇਰਾ ਆ ਹੁੰਦੇ ਨੇ ਜੀ ਉਹ ਮੈਂ ਪਿੱਛੋਂ- ਤਾਂ ਜੁੱਠੀਆਂ ਓਏ ਵੇਖ ਵਿਖਾਈ ਲਿਬੜਿਆ ਦਾ ਨਹੀਂ ਕੰਮ ਜਦੋਂ ਆਪਣੇ ਪੈਸੇ ਲੱਗੇ ਨੂੰ ਪੱਦ ਜ਼ਰੂਰ ਹੁੰਦੇ ਲਿਬੜਿਆ ਤਾਂ ਨਹੀਂ ਕੰਮ ਸਾਇਆ ਲੱਤਾਂ ਬੀੜ ਕਰਨ ਲੱਗ ਤਾਂ ਉੱਠ ਨਹੀਂ ਨਹੀਂ ਹੁਣ ਤਾਂ ਚੌਕਾ ਤਗੜਾ ਆਵਾਜ਼ ਆਇਆ ਹੈ। ਭੱਜ ਗਏ ਡੋਲ ਹੀ ਥੱਲੇ ਹੁੰਦੀ ਓਏ ਓਏ ਪੱਤਾ ਚੱਲਦਾ ਆਵਾਜ਼ ਬੜਾ ਪੈੜਾ ਆਇਆ ਹੁਣ ਤੇ ਯਾਰ ਦੱਸ ਦੇ ਅਗਰ ਜਦੋਂ ਹੁੰਦੇ ਉਹ ਪਿੱਛੇ ਹਰਮਨ ਇਹਦੇ ਕੰਡ ਭਰਾ ਨੂੰ ਕੰਧ ਵੱਲ ਨੂੰ ਕਰਾ ਲਓ ਪਿੱਛੇ ਗੋਏ ਪਏ ਨੇ ਮਤੇ ਅੱਗੋਂ ਲੱਗਦੀ ਜੇ ਟਾਵਰ ਜੋ ਜਗਾੜ ਹੀ ਮੁੱਕਿਆ ਵੇ ਉਹ ਵੀ ਮੁੱਕੀ ਗੈਸ ਚ ਵੀ ਇਹ ਗੈਸ ਜਿਹੜੀ ਹੈ ਕੁੜੀ ਪਾਣੀ ਨਾਲ ਅੱਗ ਵੀ ਨਹੀਂ ਬੁਝਣੀ ਪੱਤਾ ਨਾ ਬੁਲਾਓ ਟਾਈਟਲ ਪੱਤਾ ਨਾ ਕੀ ਚੱਕਰ ਦੱਸ ਕਿਉਂ ਹੁੰਦਾ ਨੇ ਆ ਦੱਸਣ ਦਿਆ ਨਾ ਉਹ ਦੱਸਣ ਲੱਗਾ ਹਾਂ ਦੱਸਣ ਦਿਆ ਹੈ ਬਣਿਆ ਕੀ ਏ ਤੈਨੂੰ ਯਾਰ ਮੈਨੂੰ ਤੇ ਨਹੀਂ ਸਮਝ ਆਉਂਦੀ ਡੋਲ ਹੀ ਆਪਣਾ ਥੱਲੇ ਹੁਣ ਹਿਸਾਬ ਨਾਲ ਲਾਈ ਪਰ ਥੱਲੇ ਹਿਸਾਬ ਨਾਲ ਹੋਇਆ ਕਰ ਜਦੋਂ ਹੁੰਦੀ ਉਹ ਉੱਪਰ ਹੋ ਜਾ ਤੇਰੇ ਕੋਲ ਕੁਲਚੇ ਖਾਣੇ ਕਿੰਨੇ ਨੇ ਦੱਸ ਵੇਲਾ ਹਾਂ ਓਏ ਹੋਇਆ ਕੀ ਆ ਹੋਸ਼ ਨਹੀਂ ਹੋਣਾ ਕੀ ਚੱਕਰ ਕੀ ਬਣਾਇਆ ਜੀ ਜਾ ਬੰਨੇ ਬੁੰਨੇ ਬਹਿ ਜਾ ਕੇ ਕਿਤੇ ਹੋਈ ਤੇ ਲੈਟਰਿੰਗ ਜਾਇਆ ਹੈ ਜਰੂਰ ਜਾ ਫਰੈਸ਼ ਹੋਇਆ ਫਰੈਸ਼ ਟੂਲੇਟ ਟੁਰ ਜਾ ਟੂਲੇਟ ਨਹੀਂ ਮੈਨੂੰ ਕਿਹੜਾ ਕੁਛ ਆਇਆ ਮੈਂ ਤਾਂ ਜੋ ਟੁੱਟ ਗਿਆ ਨਾ ਥੋੜੇ ਜਾਣਾ ਲੱਤਾਂ ਬੀੜ ਕਰਨ ਲੱਗ ਇੱਕ ਤੇ ਤੇਰਾ ਕੈਪਚਰ ਹੋ ਗਿਆ ਵਿੱਚ ਉਹਦੇ ਵਿੱਚ ਹੋਇਆ ਹੈ ਉਹ ਤਾਂ ਮੈਂ ਵੱਡੀ ਸਾਊਂਡ ਕਰਕੇ ਲਾਣਾ ਮੈਂ ਪਹਿਲੇ ਸ਼ੇਅਰ ਕਰਦਾ ਮੈਂ ਧਿਆਨ ਨਾਲ ਆਵਾਜ਼ ਸੁਣਿਆ ਜੇ ਉਸਤਾਦ ਹੈ ਨਾ ਕੋ ਕੰਪਨੀ ਦਾ ਕੁੱਬਾ ਹੀ ਹੁੰਦਾ ਹੈ ਉਹ ਜ਼ੂਮ ਕਰ ਧਿਆਨ ਉੱਧਰ ਹੀ ਰੱਖ ਬਣਾ ਪੱਤੇ ਲੈਣ ਵਾਸਤੇ ਹੁਣ ਢਿੱਡ 'ਚ ਗੁੜ ਗੁੜ ਕਰੀ ਜਾਣੀ ਦੇਖੀ ਨਾ ਮਾਣਾ ਪੁੜਕਣਾ ਮੇਰੇ ਵਾਲ ਹੀ ਵੇਂਦੇ ਸਾਹ ਦੇ ਔਖੇ ਲੈਣਾ ਮੈਂ ਕੰਮ ਹੀ ਐਵੇਂ ਦਾ ਕੀਤਾ ਹੈ ਯਾਰ ਮੈਂ ਕਰਾਂਗਾ ਕਿੰਨਾ ਲੈ ਮਨ ਪੈਣ ਗਿਆ ਕੋਡਾ ਹੀ ਹੁੰਦਾ ਇੱਕ ਦਾ ਮੈਂ ਹੁਣ ਜੇ ਢਿੱਡ ਨੂੰ ਟੈਟ ਹੋ ਗਿਆ ਕੋਈ ਆ ਹਾਰ ਕੋਲੇ ਕੁਰਸੀ ਅੱਗੇ ਕਰ ਲਈ ਚੋਰੀ ਬੈਗ ਨੂੰ ਜਾਂਦਾ ਤਾਂ ਕਿਹੜਾ ਪਾਇਆ ਭੁੰਨੀ ਹੁਣ ਮੰਨ ਗਿਆ ਰੇ ਕਿਵੇਂ ਹੁੰਦੀ ਏ ਅਸੀਂ ਤੁਸੀਂ ਆਪਣਾ ਰਾਜ ਨਾ ਹੋਰ ਇੱਕ ਹੋਰ ਮਾਰਦੇ ਪਤ ਮਾਰ ਛੜਿਆ ਰੇ ਕਰਾਂ ਆਡੀਅנס ਖੁਸ਼ ਕਰਦੇ ਕਰੀ ਸਾਡੀ ਆਡੀਅנס ਖੁਸ਼ ਕਰਦੇ ਇਧਰ ਕਰੀ ਕਰਦੇ ਤੇਰਾ ਕਿਹੜਾ ਭੈਣ ਚੋਦ ਕੋਈ ਵੇਖਣ ਲੱਗਾ ਤੈਨੂੰ ਹਾਂ ਤੈਨੂੰ ਕੋਈ ਨਹੀਂ ਮਿਲਦਾ ਕਰੀ ਲੈ ਤੈਨੂੰ ਕੋਈ ਨਹੀਂ ਮਿਲਦਾ ਨਾ ਸਾਨੂੰ ਕੋਈ ਮਿਲਦਾ ਹਮਲੇ ਇੰਜੋਏ ਕਰੀ ਮਾਰ ਛੜ ਭੇਜ ਕੇ ਕਰਾਂ ਵਾਹ ਵਾਹ ਜੀ ਆਈ ਤੂੰ ਮਾਰੂ ਦੇ ਹੋਣਾ ਪਰਾਂ ਜਾ ਕੇ ਮਾਰ ਕੇ ਆਏਗਾ ਵੇਖੀ ਹੁਣ ਬੱਚੇ ਹੀ ਵਗਾ ਲੈਣਾ ਪਰਾਂ ਮਾਰ ਪਰਾਂ ਹੁਣ ਲੈ ਜਾ ਆਵਾਜ਼ ਆਉਣੀ ਹੈ ਇੱਥੇ
ਪਰ ਹੋਣੇ ਬੜਾ ਜਾ ਮਾਰ ਲਾ ਹੁਣ ਪੀਚ ਨੂੰ ਮਾਰੇਗਾ ਜੇ ਜ਼ੂਮ ਵੀ ਕਰ ਲਾਂਗੇ ਸਾਡੇ ਪੱਦ ਦੀ ਸਾਊਂਡ ਇੱਥੇ ਵੀ ਆਏਗੀ ਹੁੰਦੀ ਏ ਆਈਫੋਨ ਜੇ ਉਹਨਾਂ ਦਾ ਕੈਮਰਾ ਤੇ ਜ਼ੂਮ ਬੜੀ ਉਹਨੇ ਕਮੈਂਟ ਦੱਸ ਦਨੇ ਆ ਮਿੰਟ ਤੇ ਵੇਖੋ ਪੱਦ ਕਿਆ ਹੈ ਨੋਟਿਸ